मैं गारंटी नाल कहना है बंदा यह गल के अगर बंदा 100 मुर्गी रख लैंदा है तो वह एक घर बिल्कुल आसानी ना चला दिंदी है। अगर एक मजदूर है वह सारा दिन काम करता है तो 500 रुपया मिलता है तो 15,000 रुपया महीने का बनता है तो यह 100 मुर्गी रखो तो 25 से 30 हज़ार महीने का सुकून नाल दे देती है। मैं जेन बनाता रहा रहा कोई काम करन का तो मैं क्या कोई एक दफा मैंने अंडिया की जरूरत पै गई अंडे मैं बहुत जलील होया मैंने कितने नहीं मिलते जो मिलते हैं तो बहुत ज्यादा लोग नफरे करते हैं तो देंगे नहीं है। फिर पिछले साल मार्च की गल है मैं फिर जेन बनाया उदू कि मैं अपना काम खुद ही करना है। फिर मैं अंदाजा लाया कि अगर 20 रुपये का अंडा मिले 100 रुपये 100 मुर्गी होए तो तकरीबन काफ़ी ज़्यादा जरा बंद प्रॉफिट आए। जब मैं छोटा काम शुरू किया ताकि पहला स्टैप जरा बंद छोटा लेना चाहिए ताकि अगर बंद लॉस भी होए तो बंदा कवर कर जाए। अस्सलाम वालेकुम। वालेकुम सलाम सर की हाल चाल ने करमा लगा ठीक ठाक की ना है तुहाडा? मेरा नाम अमर सुहेल। अमर सुहेल साहब मुर्गियां दा काम कदों दे पे करदे हो? मैं रमजान च शुरू किया ही मई च। मई च शुरू किया जी। किन्नियां मुर्गियां तो स्टार्ट लिया है? मैं देखा 238 चीजें ले हां 238 38 ते इस टाइम किन्नी मुर्गी है? इस टाइम 100 मुर्गी है ते 10 12 मुर्गे ना। 100 मुर्गी ते 10 12 मुर्गे जी। अच्छा 100 मुर्गी बाकी जेडे तुसीं ले हण 200 दे कुछ जी वो जाया हो गए या की कीता जे उहनां दा? विचों कोई 40 तकरीबन जाया हो गए क्योंकि मैनूं तजुर्बा नहीं है ते मैं ये एक्सपीरियंस कोई नहीं है। वैसे ना तजर्बे की वजह ना कम शुरू किया तो वजह ना कुछ मार गए पता नहीं चलिया कि दवाई वैक्सीन कैडी करनी है तो वजह ना जरा थोड़ा नुकसान होया। जो वैक्सीन का पता चलिया फिर उन्होंने वैक्सीनेशन की फिर ठीक हो गए। अच्छा सर ये दसो कि इंतहाई यंग उम्र च जी लोगों मोटरसाइकिलों के फिरन का शौक होंगे जी तुम मुर्गियां पालन का शौक कितों लिया? बस मैं जेन बनाता रहा रहा कोई काम करन का तो मैं क्या कोई एक दफा मैंने अंडे की जरूरत पै गई अंडे मैं बहुत जलील होया मैंने कितने नहीं मिलते जो मिलते हैं तो बहुत ज्यादा लोग नफरे करते हैं तो देंगे नहीं है। फिर पिछले साल मार्च की गल है मैं फिर जेन बनाया उदू कि मैं अपना काम खुद ही करना है। फिर मैं अंदाजा लाया कि अगर 20 रुपये का अंडा मिले 100 रुपये 100 मुर्गी होए तो तकरीबन काफ़ी ज़्यादा जरा बंद प्रॉफिट आ जाता 40-50 हज़ार रुपये बंदा ईजीली खर्चे कट के बंद कमा सकता मुर्गियों के। अच्छा तुसी देसी मुर्गी के अंडे की डिमांड देखते हो? बिल्कुल। तो तुसी ये काम शुरू किया भी हासिल करना मुश्किल है कि हम अपना ही शुरू करता जाए? बिल्कुल ऐसा ही गल है। अच्छा हूँ तुम इन्हों की प्रॉफिट की गल कर दी है तो दसो कि 100 मुर्गी चू अंडा कि लै रहे हो? ਇਹ ਗੋਲਡਨ ਮਿਸਰੀ ਆ ਕਿਉਂਕਿ ਇਹਨਾਂ ਦੀ ਐਵਰੇਜ ਥੋੜੀ ਹੁੰਦੀ ਆ ਤੇ 70 ਅੰਡੇ ਤੱਕ ਐਵਰੇਜ ਇਹਨਾਂ ਦੀ ਇਸ ਟਾਈਮ ਆ ਰਹੀ ਆ। ਮਾਸ਼ਾਅੱਲਾ 70 ਅੰਡੇ ਆ ਰਹੇ ਆ। 70 ਅੰਡੇ ਲੈ ਕੇ ਤੇ ਇਹ ਮੁਰਗੀਆਂ ਜਿਹੜੀਆਂ 70 ਅੰਡੇ ਕਿਸ ਤਰ੍ਹਾਂ ਦੇ ਮਤਲਬ ਇੱਕ ਅੰਡਾ ਕਿੰਨੇ ਦਾ ਸੇਲ ਕਰਦੇ ਪਏ ਹੋ? ਪਹਿਲੇ ਤਾਂ ਮੈਂ 25 ਦਾ ਸੀ ਸੇਲ ਕੀਤਾ ਫਿਰ 20 ਦਾ ਵੀ ਕੀਤਾ ਲੇਕਿਨ ਹੁਣ ਕਿਉਂਕਿ ਮੌਸਮ ਚੇਂਜ ਹੋ ਗਿਆ ਅੰਡੇ ਦੀ ਡਿਮਾਂਡ ਘੱਟ ਗਈ ਜ਼ਰਾ ਤੇ ਜਿਹੜੇ ਬਿਮਾਰ ਲੋਕ ਨੇ ਜ਼ਿਆਦਾ ਉਹੀ ਇਸਤੇਮਾਲ ਕਰਦੇ ਆ ਤੇ ਹੁਣ ਮੈਂ 15 ਰੁਪਏ ਦਾ ਸੇਲ ਕਰ ਦਿੰਦਾ। 15 ਰੁਪਏ ਦੇ 70 ਅੰਡਿਆਂ ਦਾ ਹਿਸਾਬ ਕੀਤਾ ਜਾਏ ਤਾਂ ਬਣ ਜਾਂਦੇ ਨੇ 1,050 ਰੁਪਏ ਜੀ। ਬਿਲਕੁਲ 1,050 ਦੇ ਵਿੱਚੋਂ ਮੁਰਗੀਆਂ ਕੀ ਖਾੜਦੀਆਂ ਨੇ ਤੇ ਤੁਹਾਨੂੰ ਕੀ ਦੇ ਜਾਂਦੀਆਂ ਨੇ? 50% ਮੁਰਗੀਆਂ ਖਾ ਲੈਂਦੀਆਂ ਨੇ 50% ਸਾਨੂੰ ਬਚ ਜਾਂਦਾ ਯਾਨੀ ਕਿ ਅੱਧ ਤੁਹਾਨੂੰ ਬਚ ਜਾਂਦਾ ਹੈ ਬਚ ਜਾਂਦਾ ਤੇ ਅੱਧ ਇਹਨਾਂ ਤੇ ਲੱਗ ਜਾਂਦਾ ਜੀ। ਬਿਲਕੁਲ। ਅੱਛਾ ਸਭ ਤੋਂ ਪਹਿਲੇ ਤੇ ਦੱਸੋ ਕਿ ਤੁਸੀਂ ਨਵਾਂ ਕੰਮ ਸ਼ੁਰੂ ਕੀਤਾ ਤੇ ਮਾਸ਼ਾਅੱਲਾ ਹੀ ਦੇਖਦੇ ਪਏ ਸਾਦਾ ਜਿਹਾ ਤੇ ਛੋਟਾ ਜਿਹਾ ਸੈਟਅਪ ਤੁਹਾਡਾ ਫਾਰਮ ਜਿਹੜਾ ਹੈ ਜੀ। ਬਿਲਕੁਲ। ਤੇ ਮੁਸ਼ਕਲਾਂ ਕਿਹੜੀਆਂ ਆਈਆਂ ਤੁਹਾਨੂੰ? ਇਹੀ ਮੁਸ਼ਕਲਾਂ ਤਾਂ ਆਈਆਂ ਸੀ ਪਤਾ ਨਹੀਂ ਚੱਲਦਾ ਵੈਕਸੀਨੇਸ਼ਨ ਕਿਹੜੀ ਕਰਨੀ ਹੈ ਇਹਨਾਂ ਨੂੰ ਪਾਣਾ ਕੀ ਹੈ ਫੀਡ ਕਿਹੜੀ ਪਾਣੀ ਹੈ ਕਿੱਥੇ ਕੀ ਕਰਨਾ ਹੈ ਬਸ ਇਹੀ ਚੀਜ਼ਾਂ ਦਾ ਥੋੜ੍ਹਾ ਮੁਸ਼ਕਲਾਂ ਆਈ। ਇਸੇ ਵਜ੍ਹਾ ਨਾਲ ਮੈਂ ਛੋਟਾ ਕੰਮ ਸ਼ੁਰੂ ਕੀਤਾ ਸੀ ਤਾਂ ਕਿ ਪਹਿਲਾ ਸਟੈਪ ਜਿਹੜਾ ਨਾ ਬੰਦੇ ਨੂੰ ਛੋਟਾ ਲੈਣਾ ਚਾਹੀਦਾ ਤਾਂ ਕਿ ਅਗਰ ਬੰਦੇ ਨੂੰ ਲੌਸ ਵੀ ਹੋਏ ਤੇ ਬੰਦਾ ਕਵਰ ਕਰ ਜਾਏ ਇਸ ਵਜ੍ਹਾ ਨਾਲ। ਠੀਕ ਹੈ। ਅੱਛਾ ਹੁਣ ਇਹ ਦੱਸੋ ਕਿ ਜਿਹੜੇ ਹੁਣ ਤੁਹਾਡੇ ਕੋਲ ਮੁਰਗੇ ਵਗੈਰਾ ਹਨ ਉਹ ਇਹਦੇ ਚ 10 ਹੀ ਹਨ ਕਿ ਜ਼ਿਆਦਾ ਵੀ ਹੈ ਹਨ? ਤੇ ਤੁਸੀਂ 50% ਹੀ ਮੁਰਗੇ ਹਨ ਤੇ 50% ਹੀ ਮੁਰਗੀਆਂ ਹਨ ਤੇ ਕੁਝ ਮੁਰਗੇ ਮਰ ਗਏ ਹਨ ਤੇ ਤਕਰੀਬਨ 80 ਮੁਰਗੇ ਆ ਮੇਰੇ ਕੋਲ ਤੇ ਮੈਂ ਐਵਰੇਜ ਤੁਸੀਂ ਲਾ ਲਓ 1,000 ਰੁਪਏ ਦੇ ਹਿਸਾਬ ਨਾਲ ਸੇਲ ਕਰ ਛੱਡੇ ਨਾ ਤੇ ਉਹ ਮੇਰਾ ਜਿਹੜਾ ਖਰਚਾ ਵਗੈਰਾ ਸੀ ਨਾ ਉਹ ਸਾਰਾ ਨਿਕਲ ਆਇਆ ਤਕਰੀਬਨ ਮੁਰਗਿਆਂ ਦੇ ਨਾਲ ਸੇਲ ਕਰਨ ਨਾਲ ਹੀ। ਅੱਛਾ ਜਿਹੜਾ ਇਹਨਾਂ ਤੇ ਖਰਚਾ ਹੋਇਆ ਦੇਖੀ ਜਿੰਨੀਆਂ ਲਈਆਂ ਹਨ ਉਹ ਵੀ ਵੇਚੀ? ਉਹ ਵੀ ਵੇਚੀ ਕਿਉਂਕਿ ਮੈਨੂੰ ਪਤਾ ਨਹੀਂ ਹੈ ਕਿ ਵੱਡੇ ਲੈਣੇ ਜਾਂ ਛੋਟੇ ਲੈਣੇ। ਮੈਂ ਥੋੜ੍ਹੇ ਵੱਡੇ ਲੈ ਲਏ ਹਾਂ ਤਾਂ ਉਹਨਾਂ ਨੂੰ ਜ਼ਰਾ ਵੈਕਸੀਨੇਸ਼ਨ ਸ਼ਾਇਦ ਨਹੀਂ ਹੋਈ ਦੀ ਅਤੇ ਜ਼ਿਆਦਾ ਬਿਮਾਰੀ ਉਹਨਾਂ ਨੂੰ ਆਈ ਹੈ ਅਤੇ ਅਗਰ ਕਿਸੇ ਨੇ ਲੈਣੇ ਹੋ ਤਾਂ ਉਹਨਾਂ ਨੂੰ ਕੁਛ ਚਾਹੀਦਾ ਕਿ ਇੱਕ ਦਿਨ ਦਾ ਚੂਜ਼ਾ ਲਏ ਵੈਕਸੀਨੇਸ਼ਨ ਖੁਦ ਕਰੇ ਅਤੇ ਉਹਨਾਂ ਨੂੰ ਬਿਮਾਰੀ ਫਿਰ ਘੱਟ ਆਏਗੀ ਕਿਉਂਕਿ ਫਾਰਮ ਵਾਲੇ ਵੈਕਸੀਨੇਸ਼ਨ ਨਹੀਂ ਕਰਦੇ ਉਹਨਾਂ ਨੂੰ ਕੀ ਜ਼ਰੂਰਤ ਹੈ ਕਰਨੇ ਦੀ ਉਹਨਾਂ ਨੇ ਸੇਲ ਕਰ ਛੱਡਣੇ 2 ਮਹੀਨੇ ਰੱਖ ਕੇ। ਅੱਛਾ ਅਤੇ ਇੱਕ ਪੀਸ ਤੁਸੀਂ ਸਾਨੂੰ ਕਿੰਨੇ 'ਚ ਪਿਆ ਸੀ ਅਤੇ ਕਿੰਨੀ ਆਈ ਦਾ ਸੀ? 110 ਰੁਪਏ ਦਾ ਪਿਆ ਸੀ ਮੈਂ ਨਾਰੋਵਾਲ ਮੰਗਵਾਏ ਸੀ। ਅਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ ਕਿੰਨੇ ਦੇ ਹਨ? ਤਕਰੀਬਨ 1.5-2 ਮਹੀਨੇ ਦੇ ਹਨ, ਇੱਕ ਪਾਓ ਦੇ ਹਨ। ਹੁਣ ਏਜ ਤਾਂ ਪਤਾ ਨਹੀਂ ਹੈ ਕਿਉਂਕਿ ਉਹ ਚਲੋ ਇੱਕ ਪਾਓ ਦੇ ਕਰੀਬ ਸਨ ਤਕਰੀਬਨ 3 ਮਹੀਨੇ ਤੇ ਸੰਸਾਦ ਹੋਣਗੇ ਉਹ ਜੀ। 3 ਮਹੀਨੇ ਦੇ ਹੋਣਗੇ। ਅੱਛਾ ਸਰ ਇਹ ਦੱਸੋ ਹੁਣ ਕਿ ਮੁਰਗੀ ਜਿਹੜੀ ਸੀ ਤੁਹਾਡੇ ਕੋਲ ਇਹਨੇ ਤੁਸੀਂ ਲੈ ਕੇ ਆਏ ਤੇ ਕਿੰਨੀ ਦੇਰ ਬਾਅਦ ਅੰਡਾ ਦੇਣਾ ਸਟਾਰਟ ਕਰ ਦਿੱਤਾ ਸੀ? ਕਿਉਂਕਿ ਮੈਂ ਨਾ ਤਜਰਬਾਕਾਰ ਬੰਦਾ ਹਾਂ ਤੇ
ਇਸ ਵਜ੍ਹਾ ਨਾਲ ਇਹਨੇ 7 ਮਹੀਨੇ ਲਾ ਛੱਡਿਆ ਹਨ ਆਂਡਾ ਦਿੰਦਿਆਂ। ਅਗਰ ਮੈਂ ਇਹਨਾਂ ਦੀ ਪ੍ਰੋਪਰ ਕੇਅਰ ਕਰਦਾ ਜਿੱਦਾਂ ਕਿ ਮੈਨੂੰ ਨਹੀਂ ਸੀ ਪਤਾ, ਤੇ ਇਹਨਾਂ ਨੇ 3-4 ਮਹੀਨੇ ਬਾਅਦ ਆਂਡਾ ਦੇਣਾ ਸਟਾਰਟ ਕਰ ਦੇਣਾ। 3-4 ਮਹੀਨੇ ਤੋਂ ਬਾਅਦ ਇੱਕ ਇੱਕ ਦੋ ਦੋ ਮੁਰਗੀ ਨੇ ਆਂਡਾ ਦੇਣਾ ਸਟਾਰਟ ਕਰ ਦਿੱਤਾ ਸੀ, ਲੇਕਿਨ ਇਹਨਾਂ ਨੂੰ ਮੈਂ ਇਹਨਾਂ ਦੀ ਜਿਹੜੀ ਇਹਨਾਂ ਫੀਡ ਨਹੀਂ ਪੂਰੀ ਕਰ ਸਕਿਆ, ਨਹੀਂ ਪਤਾ ਚੱਲਿਆ ਇਹਨਾਂ ਨੂੰ ਕਿਹੜੀ ਫੀਡ ਦੇਣੀ ਹੈ। ਉਹਦੀ ਵਜ੍ਹਾ ਨਾਲ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਲੇਟ ਅੰਡਾ ਲਿਆ ਇਹਨਾਂ ਕੋਲ, ਮੈਂ ਦਸੰਬਰ 'ਚ ਜਾ ਕੇ ਅੰਡਾ ਲਿਆ ਇਹਨਾਂ ਕੋਲ। ਮਾਸ਼ਾਅੱਲਾ, ਫਿਰ ਵੀ ਸਹੀ ਟਾਈਮ 'ਤੇ ਤੁਸੀਂ ਲੈ ਲਿਆ, ਮਗਰ ਫਿਰ ਵੀ ਲੋਸ ਨਹੀਂ ਹੋਇਆ ਮੈਨੂੰ, ਅੱਲਾ ਦਾ ਸ਼ੁਕਰ ਹੈ, ਠੀਕ ਰਿਹਾ ਕੰਮ। ਅੱਛਾ ਸਰ, ਹੁਣ ਇਹ ਦੱਸੋ ਕਿ ਮੁਰਗੀਆਂ ਦਾ ਕੰਮ ਕਿੰਜ ਦੇ ਲੋਕਾਂ ਨੂੰ ਕਰਨਾ ਚਾਹੀਦਾ? ਜਿਹੜਾ ਬੰਦਾ ਸੋਚਦਾ ਕਿ ਮੈਨੂੰ ਕੋਈ ਕੰਮ ਨਹੀਂ ਲੱਭਦਾ ਪਿਆ, ਜ਼ਰਾ ਇੱਕ ਬਸ ਥੋੜ੍ਹੀ ਜਿਹੀ ਕੋਈ ਵੀ ਕੰਮ ਹੈ ਉਹਦੇ ਵਿੱਚ ਮਿਹਨਤ ਜ਼ਰੂਰੀ ਕਰਨੀ ਪੈਂਦੀ ਹੈ। ਬੰਦਾ ਆਖੇ ਨਾ ਮੈਂ ਕੋਈ ਕੰਮ ਨਾ ਕਰਾਂ ਤੇ ਪੈਸੇ ਆ ਜਾਣ, ਉਹ ਗੱਲ ਝੂਠ ਹੈ ਜੀ। ਬੰਦੇ ਨੂੰ ਮਿਹਨਤ ਲਾਜ਼ਮੀ ਕਰਨੀ ਪੈਣੀ ਹੈ, ਮਿਹਨਤ ਲਾਜ਼ਮੀ ਹੈ ਇਸ ਕੰਮ ਦੇ ਵਿੱਚ। ਇਹਦੇ ਵਿੱਚ ਥੋੜ੍ਹੀ ਜਿਹੀ ਬਸ ਸਮੈਲ ਆਉਂਦੀ ਹੈ, ਬਾਕੀ ਹੋਰ ਕੋਈ ਗੱਲ ਨਹੀਂ। ਪ੍ਰੋਫਿਟ ਵਾਲਾ ਬਹੁਤ ਜ਼ਿਆਦਾ ਕੰਮ ਹੈ, ਪ੍ਰੋਫਿਟ ਤੇ ਵੈਸੇ ਵੀ ਟ੍ਰੈਂਡ ਚੱਲਦੇ ਪਏ ਨੇ ਮੁਖਤਲਿਫ ਕਿਸਮਾਂ ਦੀਆਂ। 100-150 ਮੁਰਗੀ ਕਿਹਾ ਇੱਕ ਘਰ ਨੂੰ ਚਲਾ ਛੱਡਦੀ ਹੈ, ਆਰਾਮ ਨਾਲ ਚਲਾ ਸਕਦੀ, ਈਜ਼ੀ ਚਲਾ ਛੱਡਦੀ ਹੈ ਕਾਰ ਨੂੰ। ਜ਼ਬਰਦਸਤ ਜੀ। ਅੱਛਾ ਸਰ, ਇਹ ਦੱਸੋ ਕਿ ਜਿਹੜੇ ਯੰਗ ਲੋਕ ਨੇ ਉਹ ਤੇ, ਚਲੋ ਤੁਸੀਂ ਯੰਗ ਹੋ ਇਹ ਕੰਮ ਕਰ ਸਕਦੇ, ਉਹ ਵੀ ਕਰ ਸਕਦੇ, ਕਿਆ ਇਹ ਲੋਕ ਜਿਹੜੇ ਬਜ਼ੁਰਗ ਆਦਮੀ ਨੇ ਉਹ ਵੀ ਇਹ ਕੰਮ ਕਰ ਸਕਦੇ ਆ? ਉਹਨਾਂ ਤੋਂ ਭਾਰਾ ਕੰਮ ਕਰ ਸਕਦੇ ਨੇ, ਬਸ ਇਹੀ ਇਹਨਾਂ ਦੀ ਬਿਮਾਰੀ ਦਾ ਥੋੜ੍ਹਾ ਮਸਲਾ ਆਉਂਦਾ, ਜਦੋਂ ਬਿਮਾਰ ਹੋ ਜਾਂਦੇ ਫਿਰ ਮਰਨਾ ਬੜੀ ਜਲਦੀ ਸ਼ੁਰੂ ਕਰ ਦਿੰਦੇ ਨੇ। ਦਵਾਈ ਇਹਨਾਂ ਦੀ ਬਸ ਟਾਈਮ ਨਾਲ ਦੇਣੀ ਚਾਹੀਦੀ ਆ, ਅਤੇ ਬਾਕੀ ਕੋਈ ਮਸਲਾ ਨਹੀਂ, ਦਵਾਈ ਪਾਓ ਇਹਨਾਂ ਨੂੰ। ਜੇ ਅਗਰ ਤਾਂ ਤੁਹਾਡੇ ਕੋਲ ਜਗ੍ਹਾ ਖੁੱਲੀ ਆ ਬਾਹਰ, ਫਿਰ ਤੁਰ ਸਕਦੇ ਨੇ, ਫਿਰ ਇਹ ਬਿਮਾਰ ਵੀ ਘੱਟ ਹੁੰਦੇ ਨੇ ਕਿਉਂਕਿ ਬਾਹਰੋਂ ਕੁਛ ਨਾ ਕੁਛ ਖਾਂਦੇ ਪੀਂਦੇ। ਇਹਦਾ ਮਤਲਬ ਬਜ਼ੁਰਗ ਖਵਾਤੀਨ ਕਰ ਸਕਦੀ ਨੇ, ਅਗਰ ਕੋਈ ਅੱਛਾ ਫਾਰਮਰ ਪੁਰਾਣਾ ਐਕਸਪੀਰੀਅੰਸ ਵਾਲਾ ਬੰਦਾ ਉਹਨਾਂ ਰਾਬਤਾ ਹੋਏ ਉਹਨਾਂ ਦਾ, ਇਹ ਕੰਮ ਕੀਤਾ ਜਾ ਸਕਦਾ ਬਾਸਾਨੀ? ਬਿਲਕੁਲ ਆਰਾਮ ਨਾਲ ਕੀਤਾ, ਕੋਈ ਮੁਸ਼ਕਲਾਂ ਨਹੀਂ ਇਹਦੇ ਵਿੱਚ, ਕਿਹੜਾ ਕੋਈ ਕੰਮ ਭਾਰਾ ਤਾਂ ਕੰਮ ਹੈ ਨਹੀਂ, ਜਿਹੜਾ ਕੋਈ ਚੀਜ਼ ਚੁੱਕਣ ਵਾਲਾ ਤਾਂ ਕੰਮ ਹੈ ਨਹੀਂ। ਅੱਛਾ, ਇਹਦਾ ਅੰਡਾ ਗਰਮੀਆਂ 'ਚ ਹੁਣ ਆਸਾਨੀ ਨਾਲ ਸੇਲ ਹੋ ਜਾਇਆ ਕਰੇਗਾ ਜਾਂ ਥੋੜ੍ਹੀ ਮੁਸ਼ਕਲ ਆਏਗੀ? ਅਜੇ ਤੱਕ ਤਾਂ ਆਸਾਨੀ ਨਾਲ ਹੋ ਰਿਹਾ, ਮੇਰੇ ਕੋਲ ਕਾਫੀ ਜ਼ਿਆਦਾ ਡੀਲਰ ਵੀ ਆਉਂਦੇ ਨੇ ਵੈਸੇ ਅੰਡਾ, ਜਿਹੜੇ ਸੇਲਮੈਨ ਹੁੰਦੇ ਨੇ ਉਹ ਵੀ ਮੰਗਦੇ ਨੇ ਅੰਡਾ ਦਾ ਬਹੁਤ ਜ਼ਿਆਦਾ, ਦੁਕਾਨਾਂ ਵਾਲੇ ਵੀ ਬਹੁਤ ਜ਼ਿਆਦਾ ਮੰਗਦੇ ਨੇ ਮੇਰੇ ਕੋਲ, ਕਿਉਂਕਿ ਅੰਡਾ ਥੋੜ੍ਹਾ ਹੁੰਦਾ, ਅਤੇ ਮੈਂ ਸ਼ਾਰਟ ਲੋਕ ਰੱਖੇ ਦੇ ਨੇ, ਮੁਕਤਸਰ ਲੋਕ ਰੱਖੇ ਜਿਹਨਾਂ ਨੂੰ ਅੰਡਾ ਪੱਕੇ ਗਾਹਕ ਰੱਖੇ ਦੇ ਨੇ ਉਹਨਾਂ ਨੂੰ ਅੰਡੇ ਦੇਈਦਾ। ਜ਼ਬਰਦਸਤ, ਯਾਨੀ ਕਿ ਪਰੇਸ਼ਾਨੀ ਵਾਲੀ ਗੱਲ ਕੋਈ ਨਹੀਂ, ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਅੰਡਾ, ਕਿਉਂਕਿ ਹੁਣ ਇਸ ਚੀਜ਼ ਦੱਸਿਆ 12 ਮਹੀਨੇ ਚੱਲਦਾ। ਅੱਛਾ, ਤੁਸੀਂ ਬੈਕਅਪ ਕੈਮਰਾ ਕਹਿ ਰਹੇ ਸੀ, ਤਕਰੀਬਨ ਇੱਕ ਮੁਰਗੀ ਦਾ 5.5-6 ਰੁਪਏ ਖਰਚਾ ਹੈ ਜੀ, ਬਿਲਕੁਲ 5 ਰੁਪਏ ਖਰਚਾ ਆ ਜਾਂਦਾ ਐਵਰੇਜ, ਤੇ 15 ਰੁਪਏ ਦਾ ਤੁਹਾਨੂੰ ਅੰਡਾ ਦਿੰਦੀ ਹੈ, 10 ਰੁਪਏ ਬਚ ਜਾਂਦੇ ਨੇ ਜੀ, ਬਿਲਕੁਲ ਬਚ ਜਾਂਦੇ ਨੇ, ਠੀਕ ਹੈ। ਅੱਛਾ ਸਰ, ਇੰਨਾ ਕੁ ਸੈਟਅਪ ਜਿੰਨਾ ਕੁ ਤੁਹਾਡਾ, ਇਹਨੂੰ ਸਟਾਰਟ ਕਰਨ ਵਾਸਤੇ ਇਨਵੈਸਟਮੈਂਟ ਕਿੰਨੀ ਕੁ ਚਾਹੀਦੀ ਹੈ? ਅਗਰ ਤਾਂ ਬੰਦੇ ਨੂੰ ਤਜਰਬਾ ਹੋਏ ਨਾ ਸਹੀ ਤਰ੍ਹਾਂ, ਅਤੇ ਬੰਦਾ ਇਹਨਾਂ ਦੇ ਉੱਤੇ 50,000 ਰੁਪਏ ਬੰਦੇ ਦੇ ਕੋਲ ਹੋਏ ਨਾ, ਤਾਂ ਇੰਨਾ ਕੰਮ ਬੰਦਾ ਕਰ ਸਕਦਾ। ਉਸ ਤੋਂ ਬਾਅਦ 50,000 ਤੁਸੀਂ ਜੇ ਤੁਸੀਂ ਲਾ ਲਓਗੇ, ਉਸ ਤੋਂ ਬਾਅਦ ਇਹਨਾਂ ਨੇ ਆਪਣਾ ਖਰਚਾ ਆਪੇ ਚੁੱਕ ਲੈਣਾ, ਨਾਲ ਤੁਹਾਨੂੰ ਪ੍ਰੋਫਿਟ ਵੀ ਦੇਣਗੇ ਨਾਲ ਹੀ 50,000 ਰੁਪਏ ਤੁਹਾਡੇ ਕੋਲ ਹੋਣਾ ਚਾਹੀਦਾ ਬਸ। 50,000 ਨਾਲ 150 ਮੁਰਗੀ ਦਾ ਕੰਮ ਚਲਾਇਆ ਜਾ ਸਕਦਾ, ਪੰਜਾਹ ਹਜ਼ਾਰ ਤੇ ਜਿਹੜਾ ਤੁਸੀਂ ਮੁਰਗੇ ਵੇਚੇ ਉਹ 50,000 ਪੂਰਾ ਹੋਗਾ ਤੁਹਾਡਾ? ਗੋਲਡਨ ਮਿਸਰੀ ਦੇ ਨਾਲ ਨਾਲ ਪਿੱਛੇ ਜਿਹੜਾ ਛੋਟਾ ਜਿਹਾ ਸੈਟਅਪ ਬਣਾਇਆ ਜੀ, ਬਿਲਕੁਲ ਮੈਂ ਫੈਂਸੀ ਮੁਰਗੀਆਂ ਵਾਲਾ ਫੈਂਸੀ ਦੀ ਬਰੀਡਿੰਗ ਸ਼ੁਰੂ ਕੀਤੀ ਹੈ ਥੋੜੀ ਜੀ, ਤੇ ਅਸੀਂ ਆਸ ਟਾਲ ਆਪ ਰੱਖੀ ਆ, ਮਜ਼ੀਦ ਬਾਕੀ ਵੀ ਰੱਖਾਂਗੇ ਇਨਸ਼ਾਅੱਲਾ, ਅਗਰ ਕਿਸੇ ਨੂੰ ਚਾਹੀਦੇ ਹੋਣ ਤੇ ਉਹ ਮਿਲ ਜਾਣ ਕਰਕੇ ਜੀ। ਜ਼ਬਰਦਸਤ, ਯਾਨੀ ਕਿ ਤੁਸੀਂ ਇਸ ਪੋਲਟਰੀ ਨੂੰ ਜਿਹੜਾ ਵਧਾਉਣਾ ਚਾਹ ਰਹੇ ਇਸ ਕੰਮ? ਹਾਂ, ਮੈਂ ਮੇਰਾ ਕਿਉਂਕਿ ਪਹਿਲਾ ਸਟੈਪ ਹੈ, ਮੈਂ ਆਸਤਾ ਆਸਤਾ ਨਾ ਇਹਤੋਂ ਤਰੱਕੀ ਕਰਾਂਗਾ ਇਨਸ਼ਾਅੱਲਾ, ਇਹਨੂੰ ਇਹਦੇ ਵਿੱਚ ਮਜ਼ੀਦ ਇਹਦੇ ਵਿੱਚ ਐਡਿੰਗ ਕਰੀ ਜਾਵਾਂਗਾ ਨਾ, ਤੇ ਫਿਰ ਉਹ ਲੋਸਿੰਗ ਘੱਟ ਹੋਏਗੀ, ਮਤਲਬ ਨੁਕਸਾਨ ਨਹੀਂ ਹੋਏਗਾ। ਅਗਰ ਬੰਦਾ ਬਹੁਤ ਜ਼ਿਆਦਾ ਵੱਡਾ ਕੰਮ ਕਰਦਾ ਉਹਦੇ ਵਿੱਚ ਲੋਸ ਵੱਡਾ ਹੁੰਦਾ ਫਿਰ। ਅੱਛਾ, ਇਹ ਕੰਮ ਕਰਦੇ ਹੋਇਆ ਨਾਲ ਕੋਈ ਅਸੀਂ ਦੂਸਰਾ ਖੇਤੀਬਾੜੀ ਦਾ, ਦੂਸਰੇ ਜਾਨਵਰ ਕੋਈ ਡੇਰੀ ਵਗੈਰਾ ਦਾ ਕੰਮ ਵੀ ਕਰ ਸਕਦਾ, ਪਾਰਟ ਟਾਈਮ ਨੂੰ ਕੀਤਾ ਜਾ ਸਕਦਾ? ਹਾਂ ਬਿਲਕੁਲ, ਈਜ਼ੀਲੀ ਕਰ ਸਕਦਾ ਬੰਦਾ, ਬਸ ਇਹ 1-2 ਘੰਟਾ ਇਹਨਾਂ ਵਿੱਚ ਆ ਕੇ ਵੇਖਣਾ ਹੁੰਦਾ, ਕੋਈ ਬਿਮਾਰ ਤਾਂ ਨਹੀਂ ਹੈ, ਕੋਈ ਮਸਲਾ ਵਗੈਰਾ ਤਾਂ ਨਹੀਂ ਹੈ, ਦਾਣਾ ਪਾਣੀ ਇਹਨਾਂ ਦਾ ਠੀਕ ਹੈ, ਉਸ ਬਾਅਦ ਤੁਸੀਂ ਜਿਹੜਾ ਮਰਜ਼ੀ ਕੰਮ ਕਰ ਸਕਦੇ। ਯਾਨੀ ਕਿ ਸੁਬਾਹ ਫੀਡ ਪਾਈ ਇਹਨਾਂ 'ਚ, ਕਦੀ ਬੈਠੇ ਤਾਂ ਕਿ ਪਤਾ ਚੱਲੇ, ਅਤੇ ਸ਼ਾਮ ਨੂੰ ਫੀਡ ਪਾਈ ਕਦੀ ਬੈਠੇ। ਹਾਂ ਬਿਲਕੁਲ, ਅਤੇ ਕੰਮ ਚੱਲ ਜਾਂਦਾ, ਕੰਮ ਚੱਲ ਜਾਂਦਾ। ਸਰ, ਫਰਜ਼ ਕਰੋ ਕਿ ਤੁਸੀਂ ਖੁਦ ਫਾਰਮ 'ਤੇ ਨਹੀਂ ਆ ਸਕਦੇ, ਕਿਆ ਘਰ ਦਾ ਕੋਈ ਛੋਟਾ ਬੱਚਾ ਇਹਨਾਂ ਨੂੰ ਹੈਂਡਲ ਕਰ ਸਕਦਾ? ਹਾਂ ਕਰ ਸਕਦਾ, ਤੁਸੀਂ 2-4 ਦਿਨ ਬਾਅਦ ਚੱਕਰ ਲਾ ਲਓ, ਜਾ ਕੇ ਤੇ ਦੇਖੋ ਕਿ ਕੋਈ ਮਸਲਾ ਵਗੈਰਾ ਤਾਂ ਨਹੀਂ ਹੈ, ਅਤੇ ਕੋਈ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਯਾਨੀ ਕਿ ਡੇਲੀ ਆਉਣਾ ਜ਼ਰੂਰੀ ਨਹੀਂ? ਜ਼ਰੂਰੀ ਨਹੀਂ ਹੈ, ਬਸ ਬਸ ਇਹੀ ਬਸ ਵੈਕਸੀਨੇਸ਼ਨ ਦਾ ਮਸਲਾ ਆਉਂਦਾ, ਬਾਕੀ ਇਹਨਾਂ ਨੂੰ ਦਾਣੇ ਅਤੇ ਪਾਣੀ ਪਾਉਣਾ ਉਹ ਕੋਈ ਵੀ ਪਾ ਸਕਦਾ, ਕੋਈ ਵਜ਼ਨ ਵਾਲਾ ਕੰਮ ਨਹੀਂ ਹੈ, ਦਾਣੇ ਇਹਨਾਂ ਅੱਗੇ ਪਾ ਦੇਣਾ, ਖਾ ਡੱਬੇ 'ਚ ਪਾ ਦੇਣਾ, ਖਾ ਲੈਣੇ। ਠੀਕ ਹੈ ਸਰ, ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਵਕਤ ਦਿੱਤਾ। ਅੱਲਾ ਹਾਫਿਜ਼।